सत श्री अकाल, नमस्ते, आदाब, वेलकम टू द चैनल। तो अभी शुरुआत करते हैं आज के दिन की। और आज मेरा पूरा दिन प्लान्ड है। पहले तो आज एक रिव्यू बनाएंगे, जो हमने नई बाइक खरीदी है एक नई बाइक, उसका अभी रिव्यू करेंगे। तो अभी फ़िलहाल के लिए मैं रेडी हो चुका हूँ। अभी मैं जाऊँगा सनी के पास, वहाँ पर हम उसको मैं पिक करूँगा। उसके बाद जाएँगे कोई सुनसान रोड पर जहाँ पर हमें कोई डिस्टर्ब ना करे, वो पूरा रिव्यू करेंगे क्या क्या है, क्या नहीं है, किस में क्या मिलता है, कितना रेट है, शोरूम प्राइस कितना है, क्या मैंने एक्स्ट्रा डलवाया इसमें और क्या डलवाऊंगा। सो अभी आगे चलते हैं, बढ़ते हैं। अभी खाना खा रहा हूँ, बस खाना खा के निकलता हूँ। तो अभी सामान सारा A to Z मेरा अभी पैक हो चुका है। देखिए अभी ये मेरा किट है पूरी, वो जो होता है हमारा ना टूल बॉक्स होता है ना, वो सारा यहाँ पे अभी ये गिम्बल है। तो यहाँ पे मेरी गिम्बल है, ये कैमरे का बैग है, अभी ज़्यादा कुछ है नहीं। थंबनेल मैंने बना रखा है, एक्टिंग कर रखी है, इसके ऊपर सारा कुछ मैंने ऑलरेडी डन कर दिया है। सो अभी बस अभी निकलना बाकी है। सो चल बेटा अभी रेडी हो जा। सो अभी निकलते हैं, अभी बनाता हूँ ब्लॉग, बनता जाएगा, काम मैं करता जाऊँगा और काम चलता ही जाएगा। सो अभी निकलते हैं, सो मिलते हैं अभी ब्रेक के बाद। सो वही ऑलमोस्ट रेडी। सो अभी निकलते हैं हेलमेट वगैरह लेके सब कुछ। सो मिलते हैं लीजिए। अभी मैं आ गया हूँ सनी के घर के बाहर और ये इसकी गाड़ी खड़ी है और ये आ गया। अबे सनी, किने तेरी नहीं मनी किने किने पनी ब्लॉग चल रहा था। हेलो गाल हर एक गल च गाल मैनू लगा त्रेड़ आ गई फिर जो कोई चंगी चंगी गल ना बोली कहते। अच्छा ना चप्पलियां पाएगा गुरुद्वारे जाना, बूट पाया है बूट पाएगा। सत श्री अकाल, नमस्ते, आदाब, वेलकम टू द चैनल। तो अज असी एक बार फिर कट्ठे हो गए जी, हुण कट्ठे ही रहना आपां ने। तो एक थोड़े लिए छोटा जिहा सरप्राइज़ भी सी, तो मेरे लिए भी सरप्राइज़ सी। मैं 2 साल तो वेट कर रहा सी इस चीज़ की, तो यह हूँ सितंबर के चीज़ लॉन्च होगी। तो हूँ आप रिव्यू करेंगे जी, बहुत ही शानदार चीज़ है। तो मैं कहना भी ये रॉयल एनफील्ड वाले भी कहते होने भी ये की बन गया साढ़े तो, कनाता सी। बाकी बहुत कमाल शानदार चीज़ है वीरे, जिमें 2-3 मोटरसाइकिल आए थे ना, जिमें मिंटोर हो गया, 2-3 होर हो गए, उन्होंने सारा कुछ उन्होंने इकट्ठे करके ये थोड़ी थोड़ी चीज़ा पा दी। सो जे मेरे वीर रॉयल एनफील्ड क्लासिक के शौकीन आ भाई, एक बार जरूर यदि टेस्ट ड्राइव ला के देखो, चला के देखियो, बहुत शानदार आ। जिमें बंदा पहला मैं चलाया, 2-3 बार चलाया मैं, असं लोंग रूट पर गए हैं, वो की बंदा बोर होया थक थोड़ा जहा, बट इन्ना इन्होंने कंफर्टेबल सीट करती, ठीक है जी। बाकी ग्रिप हैंडल इन्ना वधिया करता, पीकअप तो मैं कहना वहाँ बहुत लाजवाब करता काम इन्होंने। तो सब तो जी वी गल है इंजन की, यदा जोड़ा इंजन है वह मिंटोर जो मोटरसाइकिल आया से जे सीरीज जे प्लेटफॉर्म का से, वह जेडे हूँ जे प्लेटफॉर्म के इंजन ने, वो खड़मे इंजन ने। जे मैं कहना जी कैमरे वाले वीर को बेनती है भी जूम बजती है तो इतने जूम मार के दिखा दे माड़ा भी, जे लिखा हुआ जे सीरीज़ के इंजन है ये, जे सीरीज़ के इंजन का कह लो कि खड़मा इंजन है ये। इंजन के टॉर्क पावर इन्नी है यदि कि
ਪਹਿਲਾਂ ਵਾਲੇ ਜਿਹੜੇ ਸਟੈਂਡਰਡ ਦੇ ਬੁਲਟ ਸੀ ਜਾਂ ਫਿਰ ਜਿਹੜੇ ਨਾਰਮਲ ਸੀ ਉਹ ਇੰਨੀ ਛੇਤੀ ਪਿਕਅਪ ਨਹੀਂ ਫੜਦੇ ਸੀ, ਉਹਨਾਂ ਨੇ 80 ਤੇ ਜਾਣਾ ਤਾਂ ਕਿਤੇ ਨਾ ਕਿਤੇ ਵਾਈਬ੍ਰੇਸ਼ਨ ਕਰਨ ਲੱਗ ਜਾਣੀ ਜਾਂ ਕਿਤੇ ਨਾ ਕਿਤੇ ਜਾ ਕੇ ਉਹਨਾਂ ਦੇ ਵਿੱਚ ਜਿਵੇਂ ਕਹਿ ਲਓ ਕਿ ਬੈਲੈਂਸਿੰਗ ਦਾ ਥੋੜ੍ਹਾ ਜਿਹਾ ਹੈਗਾ ਸੀ ਪ੍ਰੋਬਲਮ। ਬਟ ਜਿਹੜੇ ਇਹ ਹੁਣ ਇਹ ਚੀਜ਼ ਆਈ ਹੈ ਤਾਂ ਇਹਦੇ ਵਿੱਚ ਤਾਂ ਇੱਕ ਤੁਹਾਨੂੰ ਮੈਂ ਇਹਦੀ ਆਵਾਜ਼ ਸੁਣਾਉਣਾ, ਸਲੰਸਰ ਹੈ ਜਿਹੜਾ ਇੱਕ ਪਹਿਲਾਂ ਜਾਲੀ ਕਹਿੰਦੇ ਹੁੰਦੇ ਸੀ ਕਿ ਜਾਲੀ ਪਈ ਹੋਈ ਹੈ ਇਹਦੇ ਅੰਦਰ ਵੀ ਉਹ ਜਾਲੀ ਕਢਾ ਦਿਓ ਤਾਂ ਪਟਾਕੇ ਮਾਰਦੇ ਆ, ਪਰ ਇਹਨਾਂ ਨੇ ਕੀ ਕਰਿਆ ਹੁਣ ਪਤਾ ਨਹੀਂ ਰੱਬ ਜਾਣੇ ਕੀ ਕਰਿਆ, ਹੁਣ ਤਾਂ ਏਜੰਸੀ ਵਾਲੇ ਕਹਿੰਦੇ ਸੀ ਕਹਿੰਦੇ ਵੀ ਭਾਈ ਇਹਦੇ ਅੰਦਰ ਇਹ ਸਾਰੀ ਜੇ ਜਾਲੀ ਪਾਤੀ ਇਹਨਾਂ ਨੇ, ਨਾ ਤਾਂ ਸਲੰਸਰ ਨਿਕਲੇ ਚੇਂਜ ਹੀ ਹੋਊਗਾ, ਪਟਾਕਾ ਤਾਂ ਮੈਂ ਕਹਿੰਦਾ ਵੀ ਦੂਰ ਦੀ ਗੱਲ ਹੈ, ਇਹ ਤਾਂ ਧੂੰਆਂ ਵੀ ਸੁੰਘ ਕੇ ਮਾਰਦਾ। ਅਤੇ ਮੈਂ ਤੁਹਾਨੂੰ ਆਵਾਜ਼ ਸੁਣਾਉਂਦਾ ਇਹਦੀ, ਆਵਾਜ਼ ਸੁਣਿਓ ਆਵਾਜ਼ ਇੰਜਣ ਜੇ ਸੀਰੀਜ਼ ਦੇ ਜਿਹੜੇ ਮੋਟਰਸਾਈਕਲ ਨੇ ਤੁਸੀਂ ਉਹਨਾਂ ਦੀ ਜੇ ਤੁਸੀਂ ਮਿੰਟੋਰ ਮੋਟਰਸਾਈਕਲ ਤੁਸੀਂ ਦੇਖਿਆ ਹੋਣਾ ਗੂਗਲ 'ਤੇ ਸਰਚ ਕਰ ਲਿਓ, ਉਹਦਾ ਸੇਮ ਹੈ ਇਹ, ਕਹਿ ਲਓ ਕਿ ਇਹ ਚਾਚੇ ਤਾਏ ਦੇ ਮੁੰਡੇ ਨੇ ਦੋਨੇ, ਆਵਾਜ਼ 'ਚ ਵੀ ਫਰਕ ਨਹੀਂ ਹੈਗਾ, ਸੇਮ ਆ ਮਾੜਾ ਮੋਟਾ ਕੰਮ। ਬਾਕੀ ਤੁਹਾਨੂੰ ਮੈਂ ਸੁਣਾ ਦਿੰਦਾ ਇਹਦੀ ਆਵਾਜ਼। ਅਤੇ ਨੰਬਰ 2 'ਤੇ ਜਿਹੜਾ ਹੈਗਾ ਤਾਂ ਕਲਰ, ਕਲਰ ਵੀਰ ਜੀ ਇਹ ਕਹਿ ਲਓ ਕਿ ਸ਼ਾਨਦਾਰ ਕਲਰ ਹੈ, ਨਾ ਕਦੇ ਫਿੱਕੇ ਹੋਵੇ ਨਾ ਕਦੇ ਮੈਂ ਕਹਿੰਦਾ ਇਹ ਚੜ੍ਹੇ ਕੋਈ ਕੰਮ ਨਹੀਂ। ਇਹ ਜਿਹੜਾ ਮੋਟਰਸਾਈਕਲ ਦਾ ਰੰਗ ਹੈ ਜਾਂ ਮੋਟਰਸਾਈਕਲ ਦਾ ਮਾਡਲ ਹੈ ਇਹ 1955 ਦਾ ਜਿਹੜਾ ਇਹ ਉਹਨਾਂ ਨੇ ਮਾਡਲ ਹੈ ਇਹ, ਉਹਦੇ ਵਿੱਚ ਕੀ ਕਰਿਆ ਸੀ ਇਹਨਾਂ ਨੇ ਸੇਮ ਫੀਚਰਸ ਇਹਦੇ ਅੰਦਰ ਦਿੱਤੇ। ਤੁਹਾਨੂੰ ਹੌਲੀ ਹੌਲੀ ਆਪਾਂ ਬਟਨ ਵੀ ਦਿਖਾਵਾਂਗੇ, ਬਟਨ ਵੀ ਜਿਹੜੇ ਸੀ ਉਹ ਪੁਰਾਣੇ ਟਾਈਮ ਦੇ ਨੇ। ਪਹਿਲਾਂ ਤੁਸੀਂ ਆਵਾਜ਼ ਸੁਣੋ, ਮੈਂ ਕਹਿੰਦਾ ਸਵਾਦ ਲਓ। ਕੈਮਰੇ ਵਾਲੇ ਵੀਰ ਨੂੰ ਬੇਨਤੀ ਹੈ ਥੋੜ੍ਹਾ ਨੇੜੇ ਆ ਜਾਵੇ ਇੰਜਣ ਦੇ। ਦੁੱਖ ਦੁੱਖ ਆਉਣੀ ਹੈ। ਅਤੇ ਬਾਕੀ ਜਿਹੜੀ ਗੱਲ ਕਰੀ ਆਪਾਂ ਆਹ ਸੁਣੋ ਆਵਾਜ਼ ਮਾੜੀ, ਮਤਲਬ ਆਵਾਜ਼ ਇਹਦੀ ਇੰਨੀ ਸ਼ਾਨਦਾਰ ਹੈ ਕਿ ਬੰਦਾ ਨਾ ਤਾਂ ਕਹਿ ਲਓ ਕਿ ਬੋਰ ਹੋਵੇ ਇਹਦੇ ਉੱਪਰ ਬਹਿ ਕੇ, ਨਾ ਕੋਈ ਉੱਦਾਂ ਦਾ ਕਹਿ ਲਓ ਕਿ ਕਿਸੇ ਹੋਰ ਨੂੰ ਆਪਾਂ ਨੋਇਸ ਪੋਲਿਊਸ਼ਨ ਕਹਿ ਸਕਦੇ ਹਾਂ। ਸੋ ਮੇਨ ਗੱਲ ਹੈ ਕਿ ਵੀਰੇ ਜਦੋਂ ਤੁਸੀਂ ਇਹਦੀ ਟੈਸਟ ਡਰਾਈਵ ਲਈ ਇਹਦੇ 'ਤੇ ਬੈਠੇ ਹੋ ਤਾਂ ਮੈਂ ਕਹਿੰਦਾ ਤੁਸੀਂ ਆਪ ਕਹੋਗੇ ਕਿ ਵਾਕਈ ਬਾਕੀ ਜਿਹੜੇ ਇਹਨਾਂ ਦੇ ਮਾਡਲ ਸੀ ਉਹਨਾਂ ਨਾਲੋਂ ਕਿਤੇ ਨਾ ਕਿਤੇ ਇਹਦਾ ਜਿਹੜਾ ਰੇਟ ਹੈ ਉਹ ਜਾਇਜ਼ ਰੇਟ ਹੈ ਵੀਰੇ। ਹੱਸ ਕੇ ਕਹਿ ਲਓ ਕਿ ਪੈਸਾ ਵਸੂਲ ਵਾਲਾ ਕੰਮ ਹੈ, ਵੀ ਪੈਸਾ ਚੁੱਭਦਾ ਨਹੀਂ ਹੈਗਾ। ਚਾਹੇ ਇਹ ਮੈਂ ਕਲਰ ਲਿਆ ਸੀ, ਕਲਰ ਮੈਨੂੰ 2 ਕਲਰ ਪਸੰਦ ਸੀ ਇਹਦੇ ਵਿੱਚ, ਇੱਕ ਸੀ ਵਾਈਟ ਐਸ਼ ਕਲਰ ਉਹ ਬੰਦ ਹੋ ਗਿਆ ਕਹਿੰਦੇ, ਸੋ ਦੂਜੇ ਨੰਬਰ 'ਤੇ ਕਲਰ ਮੇਰਾ ਚੋਇਸ ਹੈ ਜੀ ਉਹ ਬੰਦ ਹੋ ਗਿਆ ਤਾਂ ਆਪਣੇ ਕੋਲ ਇੱਕ ਆਪਸ਼ਨ ਬਚੀ ਆਪਾਂ ਨੇ ਕਲਰ ਲੈ ਲਿਆ। ਪਹਿਲੇ ਨੰਬਰ 'ਤੇ ਇਹਦੀ ਗੱਲ ਕਰੀਏ ਆਪਾਂ, ਪਹਿਲੇ ਦੇ ਵੀ ਨੰਬਰ ਤਾਂ ਖਾਸੇ ਹੋ ਗਏ, ਹੁਣ ਅਗਲੇ ਨੰਬਰ 'ਤੇ ਗੱਲ ਕਰਦੇ ਹਾਂ ਆਪਾਂ ਇਹਦੇ ਟਾਇਰਾਂ ਦੀ। ਬਾਕੀ ਜਿਹੜੇ ਤੁਸੀਂ ਮੋਟਰਸਾਈਕਲ ਦੇਖੇ ਹੋਣੇ ਜਾਂ ਫਿਰ ਦੇਖੇ ਹੋਣੇ ਉਹਨਾਂ ਦੇ ਵਿੱਚ ਟਾਇਰਾਂ ਦਾ ਸਾਈਜ਼ ਬਹੁਤ ਮਾਇਨੇ ਰੱਖਦਾ, ਬਟ ਇਹਦੇ ਅੰਦਰ ਤੁਸੀਂ ਇੱਥੋਂ ਦੇਖੋ, ਇੱਥੋਂ ਆਹੀ ਚੀਜ਼ ਇਹਨਾਂ ਨੇ ਇੰਨੀ ਕੁ ਚੌੜੀ ਦੇ ਦਿੱਤੀ, ਨੋਰਮਲ ਮੋਟਰਸਾਈਕਲਾਂ ਦੀ ਨਹੀਂ ਹੈਗਾ, ਜਿਹੜਾ ਇਹਦਾ ਟਾਇਰ ਦਾ ਸਾਈਜ਼ ਆ ਵੀਰੇ ਉਹ ਬਹੁਤ ਅੱਗੇ ਨਾਲ ਉਹਨਾਂ ਨੇ ਚੌੜਾ ਕਰਤਾ। ਚੌੜਾ ਕਰਤਾ ਇਸੇ ਕਰਕੇ ਥੋੜ੍ਹਾ ਜਿਹਾ ਇਹ ਵਿਸ਼ਕੇ ਚੱਲਦਾ, ਜਿਵੇਂ ਕਹਿ ਲਓ ਕਿ ਸਰਾਲ ਤੁਰਦੀ ਜਾਂਦੀ ਹੈ, ਵੀ ਅਜਗਰ ਤੁਰਦਾ ਜਾਂਦਾ, ਉਹ ਉੱਦਾਂ ਮੋਟਰਸਾਈਕਲ ਚੱਲਦਾ ਇਹ। ਬਾਕੀ ਅਗਲੇ ਟਾਇਰ ਦੀ ਗੱਲ ਕਰੀਏ, ਉਹਦਾ ਸਾਈਜ਼ ਵੀ ਇਹਨਾਂ ਨੇ ਵਧਾਤਾ ਪੁਰਾਣੇ ਮੋਟਰਸਾਈਕਲ ਨਾਲੋਂ, ਜਿਹੜਾ ਕਹਿ ਲਓ ਵੀ ਉਹਦੇ ਨਾਲੋਂ ਵੀ ਇਹਦਾ ਟਾਇਰ ਦਾ ਜਿਹੜਾ ਸਾਈਜ਼ ਆ ਉਹ ਫਰਕ ਪਾਤਾ ਇਹਦੇ 'ਚ। ਅਤੇ ਨੰਬਰ 2 'ਤੇ, ਨੰਬਰ ਤਾਂ ਖਾਸੇ ਹੋ ਗਏ, ਇਹਦੇ ਵਿੱਚ ਡਿਸਕ ਬਰੇਕ ਆ ਗਈ ਜੀ, ਅਗਲੇ ਇਹਦੀ ਡਿਸਕ ਬਰੇਕ ਆ ਗਈ। ਬਾਇਰ ਦੀ ਜਿਹੜੀ ਡਿਸਕ ਬਰੇਕ ਦੀ ਜਿਹੜੀ ਕੰਪਨੀ ਹੈ, ਬਹੁਤ ਇੰਡੀਆ ਦੀ ਵਰਲਡ ਵਾਈਡ ਮੈਂ ਕਹਿੰਦਾ ਜੀ ਮਸ਼ਹੂਰ ਕੰਪਨੀ ਹੈ, ਇਹਨਾਂ ਦੀਆਂ ਡਿਸਕ ਬਰੇਕਾਂ ਦੋਨੇ ਪਾਸੇ ਦੇ ਦਿੱਤੀ ਇਹਨਾਂ ਨੇ ਪਿਛਲੇ ਦੋਨੇ, ਜਿਹੜੇ ਇਹ ਡਿਊਲ ABS ਹੈ, ABS ਦੀ ਮੈਂ ਤੁਹਾਨੂੰ ਫੁੱਲ ਫੋਰਮ ਦੱਸ ਦਿੰਦਾ, ਐਂਟੀ ਲੋਕ ਬ੍ਰੇਕਿੰਗ ਸਿਸਟਮ। ਜਿਵੇਂ ਆਪਾਂ 100 ਦੀ ਸਪੀਡ 'ਤੇ ਜਾ ਰਹੇ ਹਾਂ, ਜੇ ਟਾਈਮ ਕੋਈ ਕੁੱਤਾ ਬਿੱਲਾ ਮੂਹਰੇ ਆ ਗਿਆ, ਜਦੋਂ ਆਪਾਂ ਬ੍ਰੇਕ ਮਾਰਨਾ ਤਾਂ ਉਹ ਏਟ ਏ ਟਾਈਮ ਸਲਿੱਪ ਨਹੀਂ ਕਰੂਗਾ ਟਾਇਰ, ਉਹਨੇ ਆਟੋਮੈਟਿਕਲੀ ਐਂਟੀ, ਜਿਵੇਂ ਇਹਦੇ ਦੱਸਿਆ ਹੋਇਆ ਕਿ ਉਹਨੇ ਰੁਕ ਰੁਕ ਕੇ ਬ੍ਰੇਕ ਮਾਰਨੀ ਹੈ, ਸੋ ਆਪਣਾ ਟਾਇਰ ਸਲਿੱਪ ਨਹੀਂ ਕਰਦਾ ਅਤੇ ਮੋਟਰਸਾਈਕਲ ਇੱਕੋਦਮ ਸ਼ਾਰਪਲੀ ਨਹੀਂ ਰੁਕੂਗਾ। ਇਹਦੇ ਵਿੱਚ ਇਹ ਕਿ ਸ਼ਾਰਪਲੀ ਨਹੀਂ ਰੁਕੂਗਾ ਬਟ ਤੁਹਾਡੇ ਕੋਲ ਇਹਦਾ ਕੰਟਰੋਲ ਹੋ ਜੂਗਾ। ਸੋ ਇਹ ਇਹਨਾਂ ਨੇ ਦੋਨੇ ਜਿਹੜੇ ਕਿ ਦੋਨੇ ਟਾਇਰਾਂ ਦੇ ਵਿੱਚ ਇਹ ਚੀਜ਼ ਅਵੇਲੇਬਲ ਕਰਤੀ। ਅਤੇ ਨੰਬਰ ਭਾਈ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਸਭ ਤੋਂ ਜਿਹੜੀ ਮੇਜਰ ਚੀਜ਼ ਹੈ, ਜਿਹੜਾ ਮੇਨ ਪੁਆਇੰਟ ਹੈ ਵੀਰੇ, ਕਿੱਕ ਹੀ ਨਹੀਂ ਹੈਗੀ ਇਹਨੂੰ, ਕਿੱਕ ਕਹਿੰਦੇ ਕਿੱਥੇ ਗਈ, ਕਿੱਕ ਵੀ ਕਹਿੰਦੀ ਕਿੱਥੇ ਆ ਗਈ ਮੈਂ, ਇਹਨੂੰ ਕਿੱਕ ਨਹੀਂ ਹੈਗੀ ਜੀ, ਕਿਉਂਕਿ ਜਿਹੜੇ 1955 ਦਾ ਮਾਡਲ ਸੀ ਉਹਦੇ ਕਿੱਕ ਹੈਗੀ ਸੀ ਲੈਫਟ ਹੈਂਡ ਸਾਈਡ 'ਤੇ, ਲੈਫਟ ਹੈਂਡ ਸਾਈਡ 'ਤੇ ਕਿੱਕ, ਜਿਵੇਂ ਪਹਿਲਾਂ ਆਪਾਂ ਰਾਜਦੂਤ ਮੋਟਰਸਾਈਕਲ ਦੇਖੇ ਸੀ ਡੀਜ਼ਲ ਦੇ ਚੱਲਦੇ ਹੁੰਦੇ ਸੀ ਜਿਹੜੇ, ਉਹਨਾਂ ਦੀ ਕਿੱਕ ਹੁੰਦੀ ਸੀ ਲੈਫਟ ਸਾਈਡ। ਸੋ ਲੈਫਟ ਸਾਈਡ ਤਾਂ ਹੁਣ ਪਤਾ ਨਹੀਂ ਕੰਪਨੀ ਦੀ ਟੈਕਨੋਲੋਜੀ ਹੈ ਇਹਨਾਂ ਨੇ ਕੀ ਕਰਿਆ, ਹੁਣ ਅੱਜ ਦੇ ਟਾਈਮ ਦੇ ਵਿੱਚ ਕਿੱਕ ਹੀ ਚੱਕਦੀ, ਇਹਨਾਂ ਨੇ ਕਿੱਕ ਰਿਮੂਵ ਕਰਤੀ ਅਤੇ ਸੈਲਫ ਦੇ ਦਿੱਤੀ। ਸੈਲਫ ਜਿਹੜੀ ਦਈ ਹੈ ਉਹਦੀ ਜਿਹੜੀ ਬੈਟਰੀ ਹੈ
ਉਹਦੀ 15 ਤੋਂ ਕਹਿੰਦੇ ਕਿ 20 ਸਾਲ ਦੀ ਗਰੰਟੀ ਹੈ ਕਿ ਬੈਟਰੀ ਤੁਹਾਡੀ ਨਾ ਤਾਂ ਖਰਾਬ ਹੋਵੇ ਨਾ ਇਹਨੂੰ ਕੋਈ ਹੋਰ ਪ੍ਰੋਬਲਮ ਹੋਵੇ। ਸੋ ਨੰਬਰ ਅਗਲੇ 'ਤੇ ਆਪਾਂ ਗੱਲ ਕਰੀਏ, ਹੁਣ ਆਪਾਂ ਮੀਟਰ ਦੀ ਗੱਲ ਕਰਦੇ, ਤੁਹਾਨੂੰ ਮੀਟਰ ਦਿਖਾਉਣਾ ਮੈਂ ਥੋੜ੍ਹਾ ਜਿਹਾ ਕੈਮਰਾ, ਮੈਨੂੰ ਨੇੜੇ ਕਹਿਣ ਦੀ ਕਰਨ ਦੀ ਗੁਜ਼ਾਰਿਸ਼ ਹੈ ਵੀ ਨੇੜੇ ਆ ਜਾਵੇ ਮਾੜਾ ਜਿਹਾ, ਵੀ ਜਿਹੜਾ ਮੀਟਰ ਹੈ, ਮੀਟਰ ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਇਹ ਬਹੁਤ ਡਿਜੀਟਲ ਵੀ ਕਰਤਾ ਇਹਨਾਂ ਨੇ ਅਤੇ ਕਲਾਸਿਕ ਲੁੱਕ ਦੇ ਤੀ। ਜਦੋਂ ਆਪਾਂ ਚਾਬੀ ਔਨ ਕਰਦੇ ਹਾਂ, ਲਓ ਜੀ ਸੂਈ ਮਾਰਦੀ, ਉਹ ਪ੍ਰਾਰਤੀਆਂ ਦੱਸ ਦਿੰਦੀ ਹੈ ਵੀ ਉੱਪਰ ਜਾ ਕੇ ਥੱਲੇ ਆਉਂਦੀ ਹੈ, ਇੰਡੀਕੇਟਰ ਆਪਾਂ ਨੇ ਬੰਦ ਕਰ ਦਿੰਦੇ ਹਾਂ ਪਾਰਕਿੰਗ ਵਾਲੇ ਔਨ ਕਰਤੇ। ਇਹਦੇ ਵਿੱਚ ਕੀ ਹੈ, ਡਿਜੀਟਲ ਕਰਤਾ ਕੰਮ ਇਹਨਾਂ ਨੇ। ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਮੈਂ ਇੱਕ ਤੁਹਾਨੂੰ ਕਿ ਜਿਹੜੇ ਮੇਰੇ ਵੀਰ ਨੂੰ ਪਹਿਲਾਂ ਹੁੰਦਾ ਸੀ ਕਿ ਅਸੀਂ ਇੰਨਾ ਕੁ ਤੇਲ ਪਵਾ ਲਿਆ ਵੀ ਐਡੀ ਟੈਂਕੀ ਯਾਰ, ਕੋਈ ਇੰਡੀਕੇਸ਼ਨ ਤਾਂ ਹੈ ਨਹੀਂ ਵੀ ਸਾਡਾ ਤੇਲ ਕਿੰਨਾ ਕੁ ਰਹਿ ਗਿਆ। ਸੋ ਇਹਨਾਂ ਨੇ ਇੱਕ ਨਵੀਂ ਅਪਡੇਸ਼ਨ ਕਰੀ ਹੈ ਕਿ ਜਿਵੇਂ ਤੁਹਾਨੂੰ ਮੈਂ ਦਿਖਾ ਸਕਦਾ ਕਿ ਜਿਵੇਂ ਆਹ ਤੇਲ ਦੇ ਉੱਪਰ ਇਹਨਾਂ ਨੇ ਪੁਆਇੰਟ ਦਏ ਹੋਏ ਨੇ। ਹੁਣ ਘੱਟੋ ਘੱਟ ਮੇਰੇ ਵਾਲੇ ਇਹਦੇ ਵਿੱਚ 7 ਤੋਂ 8 ਲੀਟਰ ਪੈਟਰੋਲ ਹੈਗਾ ਇਹਦੇ ਵਿੱਚ। ਸੋ ਇਹਦੇ ਵਿੱਚ ਜਿਵੇਂ 7 ਪੁਆਇੰਟ ਦਏ ਹੋਏ ਨੇ, ਇਹਦੇ ਉੱਪਰ ਮੈਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦੂੰਗਾ ਕਿ ਜਿਵੇਂ ਉੱਪਰ 7 ਤੋਂ 8 ਆਹ ਪੁਆਇੰਟ ਦੇ ਰੱਖੇ ਨੇ ਇਹਨਾਂ ਨੇ 7 ਪੁਆਇੰਟ। ਸੋ ਟੈਂਕੀ ਹੈਗੀ ਹੈ ਵੀਰੇ ਇਹ 13 ਲੀਟਰ ਦੀ। ਸੋ 13 ਨੂੰ ਅਗਰ ਆਪਾਂ 7 ਨਾਲ ਡਿਵਾਈਡ ਕਰੀਏ ਤਾਂ ਇਹ 1.8 ਜਿਹੜਾ ਕਿਲੋ ਜਿਹੜਾ ਲੀਟਰ ਤੇਲ ਬਣਦਾ। ਕਿ ਜਦੋਂ ਅਸੀਂ ਇਹ ਚੀਜ਼ ਦੇਖੀਏ ਕਿ ਮੇਰੇ ਕੋਲ ਹੁਣ ਮੈਂ ਮੰਨ ਕੇ ਚੱਲਾਂ ਵੀ ਘੱਟੋ ਘੱਟ ਵੀ 6.5-6.5 ਲੀਟਰ ਤੇਲ ਇਸ ਟਾਈਮ ਇਹਦੇ ਵਿੱਚ ਹੈਗਾ। ਸੋ ਇਹ ਇੱਕ ਬਹੁਤ ਇਹਨਾਂ ਨੇ ਚੀਜ਼ ਵਧੀਆ ਕਰਤੀ, ਅਪਡੇਟ ਕਰਤੀ। ਜਦੋਂ ਅਸੀਂ ਕਿਸੇ ਲੌਂਗ ਰੂਟ 'ਤੇ ਜਾਂਦੇ ਹਾਂ ਤਾਂ ਸਾਨੂੰ ਕਿਤੇ ਨਾ ਕਿਤੇ ਹੁੰਦਾ ਕਿ ਤੇਲ ਨਾ ਮੁੱਕ ਜਾਵੇ। ਸੋ ਇਹਦੇ ਕਾਰਨ ਕਰਕੇ ਅਸੀਂ ਆਪਣੇ ਕੋਲ ਐਕਸਟਰਾ ਤੇਲ ਲੈ ਕੇ ਚੱਲਦੇ ਹਾਂ ਪੈਟਰੋਲ, ਜਾਂ ਫਿਰ ਕੋਈ ਰਾਹ 'ਚ ਪੰਪ ਨਾ ਹੋਵੇ, ਕੋਈ ਸਾਨੂੰ ਰਾਹ ਨਾ ਲੱਭੇ, ਅਸੀਂ ਹੋਰ ਚਲੇ ਗਏ। ਇੱਕ ਹੋਰ ਅਪਡੇਸ਼ਨ ਕਰਤੀ ਇਹਨਾਂ ਨੇ, ਕਹਿੰਦੇ ਵੀ ਦਬਣਾ ਨਹੀਂ ਹੈ ਕੰਮ, ਆ ਜਾਓ ਮੇਰੇ ਵੀਰ। ਆਹ ਦੇਖੋ ਕਹਿੰਦੇ ਇੱਕ ਇਹਨਾਂ ਨੇ ਨੈਵੀਗੇਸ਼ਨ ਸਿਸਟਮ ਦੇਤਾ, ਕਹਿੰਦੇ ਆਲ ਵਰਲਡ ਦੇ ਮੋਟਰਸਾਈਕਲਾਂ ਦੇ ਵਿੱਚ ਹੋਏ ਚੀਜ਼ ਇਹਨਾਂ ਨੇ ਨੈਵੀਗੇਸ਼ਨ ਦੇਤਾ। ਨੈਵੀਗੇਸ਼ਨ ਇੱਥੇ ਮੈਂ ਲਵਾਇਆ ਨਹੀਂ ਕਿਉਂਕਿ ਮੈਂ ਤਾਂ ਨਹੀਂ ਲਵਾਇਆ, ਕਹਿੰਦੇ ਵੀ ਇੱਥੇ ਅਵੇਲੇਬਿਲਟੀ ਹੈ ਨਹੀਂ ਅਜੇ। ਇਹ ਇਹਨਾਂ ਕੋਲ ਜਿਹੜਾ ਮਾਡਲ ਆਇਆ ਸੀ, ਇਹ ਮਾਡਲ ਮੈਂ ਬੁੱਕ ਕਰਾਇਆ ਹੋਇਆ ਦੀ, ਇਹ ਕਹਿੰਦੇ ਕਿ ਭਾਅ ਜੀ ਲਵਾ ਦਾਂਗੇ ਪਰ ਮੈਨੂੰ ਅਰਲੀ ਚਾਹੀਦਾ ਸੀ, ਮੈਂ ਲੈ ਲਿਆ ਅਤੇ ਹੁਣ ਜਦੋਂ ਮੈਂ ਨੈਕਸਟ ਸਰਵਿਸ ਕਰਾਉਣ ਜਾਊਂਗਾ ਤਾਂ ਫਿਰ ਆਪਾਂ ਇੱਥੇ ਇੱਕ ਨੈਵੀਗੇਸ਼ਨ ਲਵਾਵਾਂਗੇ। ਨੈਵੀਗੇਸ਼ਨ ਇੱਕ ਗੂਗਲ ਦੇ ਥਰੂ ਇੱਕ ਐਪ ਮਿਲੂਗਾ ਮੈਨੂੰ, ਉਹਦੇ ਵਿੱਚ ਕੀ ਹੈ ਕਿ ਜੇ ਮੈਂ ਤੁਹਾਨੂੰ ਦੱਸ ਸਕਦਾ ਕਿ ਮੈਂ ਕਿਹੜੇ ਰੂਟ 'ਤੇ, ਜਿਵੇਂ ਆਪਾਂ ਗੂਗਲ ਫੋਨ 'ਤੇ ਚਲਾਉਂਦੇ ਹਾਂ ਉਹ ਚੀਜ਼ ਚੱਲੂਗੀ, ਅਤੇ ਜਦੋਂ ਫੋਨ 'ਤੇ ਚਲਾਵਾਂਗੇ ਬੈਟਰੀ ਡਾਊਨ ਹੋਊਗੀ, ਅਤੇ ਬੈਟਰੀ ਡਾਊਨ ਹੋਊਗੀ ਫਿਰ ਮੈਂ ਆਪਣੀ ਦਿਖਣਾ। ਇਹਦਾ ਵੀ ਹੱਲ ਕਰਤਾ ਇਹਨਾਂ ਨੇ, ਇਹ ਕਹਿੰਦੇ ਵੀ ਲੈ ਦਬਣਾ ਨਹੀਂ, ਆਹ ਲੈ ਵੀਰੇ ਚਾਰਜਿੰਗ ਵਾਲਾ ਪੁਆਇੰਟ ਦੇਤਾ, ਕਹਿੰਦੇ ਆਹ ਦੇਖ ਕੈਮਰੇ ਵਾਲਿਆਂ ਨੂੰ ਗੁਜ਼ਾਰਿਸ਼ ਹੈ ਵੀ ਉੱਧਰੋਂ ਦਿਖਾਵੇ, ਇੱਧਰੋਂ ਦਿਖਣਾ ਨਹੀਂ। ਇਹਦੇ ਵਿੱਚ ਕੀ ਹੈ ਕਿ ਚਾਰਜਿੰਗ ਵਾਲੀ ਕੇਬਲ ਦੇਤੀ ਇਹਨਾਂ ਨੇ ਵੀਰੇ, ਆਹ ਟੱਕਣਾ ਇਹਦਾ, ਇਹ ਆਹ ਮੈਂ ਚੱਕ ਲਈ, ਚਾਰਜਿੰਗ ਵਾਲਾ ਇਹਨਾਂ ਨੇ ਪੁਆਇੰਟ ਦੇ ਦਿੱਤਾ ਇੱਥੇ ਚਾਰਜਿੰਗ ਵਾਲਾ ਪੁਆਇੰਟ। ਕਹਿੰਦਾ ਭਾਈ ਤੁਸੀਂ ਆਪਣਾ ਗੂਗਲ ਵੀ ਚਲਾਓ, ਫੋਨ ਵੀ ਚਲਾਓ, ਅਤੇ ਕੈਮਰਾ ਡਾਊਨ ਹੋ ਗਿਆ ਜੇ USB ਚਾਰਜ ਕਰਦੇ ਤਾਂ ਉਹ ਵੀ ਚਾਰਜ ਕਰ ਦੂਗੀ, ਪਰ ਦਬਣਾ ਨਹੀਂ ਹੈ। ਸੋ ਇਹ ਚੀਜ਼ਾਂ ਨੇ ਇਹਦੇ 'ਤੇ। ਜਦੋਂ ਇਹ ਡਿਜੀਟਲ ਮੀਟਰ ਦੇ ਉੱਪਰ ਲੱਗ ਗਿਆ ਤਾਂ ਇੱਥੇ ਇੱਕ ਬਟਨ ਹੈ, ਇਹਦੇ 'ਤੇ ਇੱਕ ਆਈ ਦਾ ਬਟਨ ਦਿਆ ਹੋਇਆ। ਜਦੋਂ ਅਸੀਂ ਇਹਨੂੰ ਮੈਂ ਅਸੈਸ ਕਰੂੰਗਾ ਤਾਂ ਇਸ ਚੀਜ਼ ਦੀ ਮੈਨੂੰ ਚੇਂਜ ਹੁੰਦੀ ਦਿਖੂਗੀ। ਹੁਣ ਜਿਵੇਂ ਮੈਂ ਇੱਥੇ ਚੈੱਕ ਕਰਾਂ ਤਾਂ ਇੱਥੇ Trip 1 ਲਿਖਿਆ ਆ ਗਿਆ ਕਿ ਜਿਵੇਂ ਹੁਣ ਮੈਂ ਅਗਲੇ ਕੋਈ ਟ੍ਰਿਪ ਲਾਉਣਾ ਕਿੰਨੇ ਕਿਲੋਮੀਟਰ ਚੱਲ ਗਿਆ। ਸੋ ਮੈਂ ਹੁਣ ਵਾਰੀ ਵਾਰੀ ਪ੍ਰੈਸ ਕਰ ਰਿਹਾ ਅਤੇ Trip 2 ਆ ਗਿਆ ਜੀ, ਇਹ ਆ ਗਿਆ ਜੀ ਆਪਣਾ, ਟਾਈਮ ਵੀ ਆ ਗਿਆ ਵੀਰੇ। ਕਹਿੰਦੇ ਵੀ ਦਬਣਾ ਨਹੀਂ ਹੈਗਾ, ਟਾਈਮ ਵੀ ਦੱਸਾਂਗੇ, ਘੜੀ ਦੇਖਣ ਦਾ ਟਾਈਮ ਨਹੀਂ ਮਿਲਣਾ ਤੁਹਾਨੂੰ, ਮੀਟਰ 'ਤੇ ਸਭ ਕੁਝ ਦਿਖਾਵਾਂਗੇ। ਅਤੇ ਇਹ ਕਹਿੰਦੇ ਵੀ ਬਟਨ ਇੱਥੇ ਦਿਖਾਤਾ, ਆਹ ਕਿਲੋਮੀਟਰ ਇੰਨਾ ਹੁਣ ਤੱਕ ਮੇਰਾ ਸਿਰਫ 180 ਕਿਲੋਮੀਟਰ ਚੱਲਿਆ, ਹਜੇ ਤਾਂ ਹਫ਼ਤਾ ਵੀ ਨਹੀਂ ਹੋਇਆ ਲਾਈਨ ਨੂੰ, ਹੁਣ ਖਿੱਚਾਂਗੇ 2 ਢਾਰ ਜਾਵਾਂਗੇ ਲੰਬੇ 'ਤੇ, ਇਹ ਨਾਲ ਤੁਹਾਨੂੰ ਦਿਖਾਵਾਂਗੇ। ਸੋ ਇਹ ਚੀਜ਼ਾਂ ਇਹਨਾਂ ਨੇ ਦਿਖਾਤਾ ਕਿ ਜਿਵੇਂ ਅਸੀਂ ਆਹ ਚੀਜ਼ਾਂ ਜਾ ਰਹੇ ਹਾਂ ਤਾਂ ਜੇ ਇਹ ਚੱਲਦਾ ਤਾਂ ਆਪਾਂ ਮੋੜ ਵੀ ਦੱਸਦਾ ਕਿ ਜਿਵੇਂ ਆਪਾਂ ਨੂੰ ਇਹਦੇ 'ਤੇ ਤੁਹਾਨੂੰ ਕੋਈ ਗ੍ਰੀਨ ਜਾਂ ਰੈੱਡ ਲਾਈਟ ਕੁਛ ਨਹੀਂ ਦਿਖਾਉਂਦਾ ਕਿ ਤੁਸੀਂ ਕਿੰਨੇ ਦੀ ਸਪੀਡ 'ਤੇ ਜਾ ਰਹੇ ਹੋ, ਕਿੰਨਾ ਤੁਹਾਡਾ ਤੇਲ ਲੱਗ ਗਿਆ, ਕਿਹੜੇ ਮੋੜ 'ਚ ਜਾ ਰਹੇ ਹੋ। ਸੋ ਜਦੋਂ ਅਸੀਂ ਜਾਂਦੇ ਹਾਂ, ਸਟਾਰਟ ਕਰਦੇ ਹਾਂ, ਮੈਂ ਦਿਖਾਉਂਦਾ ਤੁਹਾਨੂੰ। ਸੋ ਇਹਦੇ ਵਿੱਚ ਇੱਕ ਈਕੋ ਦਾ ਦੇਖੋ, ਈਕੋ ਦਾ ਲਿਖਿਆ ਆ ਗਿਆ, ਈਕੋ ਦਾ ਜਦੋਂ ਅਸੀਂ ਟਰੈਵਲ ਕਰਦੇ ਹਾਂ ਤਾਂ ਜੇ ਅਸੀਂ 60 ਤੋਂ 80 ਦੇ ਵਿੱਚ ਜਾ ਰਹੇ ਹਾਂ ਜਾਂ ਫਿਰ 70 ਦੇ ਵਿੱਚ ਜਾ ਰਹੇ ਹਾਂ ਤਾਂ ਅਸੀਂ ਮਤਲਬ ਈਕੋ ਜਿਹੜੀ ਆਪਣੀ ਕਹਿ ਲਓ ਇਕੋਨਮੀ ਦੇ ਵਿੱਚ ਜਾ ਰਹੇ ਹਾਂ, ਬਟ ਜੇ ਅਸੀਂ ਉਹ ਤੋਂ ਵੱਧ ਜਾਵਾਂਗੇ ਤਾਂ ਫਿਰ ਤੇਲ ਦਾ ਜਿਹੜਾ ਕੰਜ਼ਮਪਸ਼ਨ ਹੈ ਉਹ ਜ਼ਿਆਦਾ ਹੋ ਜੂਗੀ। ਸੋ ਇਹਦੇ ਕਰਕੇ ਮਤਲਬ ਇਹ ਚੀਜ਼ਾਂ ਸਾਨੂੰ ਇੰਡੀਕੇਸ਼ਨ ਇਹ ਦੱਸਦੀਆਂ ਇਹਨਾਂ ਨੇ, ਸਾਰਾ ਕੁਝ A to Z ਸਾਨੂੰ ਕਲੀਅਰ ਕਰਤਾ। ਅਤੇ ਇੱਕ ਹੋਰ ਗੱਲ ਕਹਿੰਦੇ ਵੀ ਜਦੋਂ ਤੁਸੀਂ ਕਿਤੇ ਬਾਹਰ ਅੰਦਰ ਗਏ, ਹੈਂਡਲ ਲੌਕ ਇੱਥੇ ਥੱਲੇ ਲਾਤਾ, ਕਈਆਂ ਦਾ ਕੀ ਹੁੰਦਾ ਸੀ ਵੀਰੇ, ਹੁਣ ਜਿਵੇਂ ਮਾੜਾ ਜਿਹਾ ਮੈਂ ਕੈਮਰੇ ਵਾਲੇ ਵੀ ਨੂੰ ਕਹਿੰਦਾ ਕਿ ਜਿਵੇਂ ਕੀ ਹੁੰਦਾ ਸੀ ਪਹਿਲਾਂ ਵਾਲੇ ਜਿਹੜੇ ਹੁਣ ਟ੍ਰੈਡੀਸ਼ਨਲ ਮੋਟਰਸਾਈਕਲ 'ਤੇ, ਉਹਨਾਂ 'ਚ ਕੀ ਸੀ ਕਿ ਜਦੋਂ ਅਸੀਂ ਚਾਬੀ ਲੌਕ ਕਰੀ ਤਾਂ ਇੱਥੇ ਹੈਂਡਲ ਲੌਕ ਲਾਉਣਾ ਪੈਂਦਾ ਸੀ ਸਾਨੂੰ, ਠੀਕ ਹੈ ਜੀ। ਸੋ ਮੇਰੇ ਵੀਰਾਂ ਕਈਆਂ ਦਾ ਕੀ ਹੁੰਦਾ ਸੀ ਵੀ ਕਈ ਬੰਦਾ ਚਾਬੀ ਲਾ ਕੇ ਕਾਲੀ ਕਾਲੀ 'ਚ ਕਿਤੇ ਭੁੱਲ ਗਿਆ, ਲੰਘ ਗਿਆ। ਸੋ ਇਹ ਕੰਪਨੀ ਨੇ ਇੱਕ ਹੋਰ ਕੰਮ ਕਰਦਾ, ਕਹਿੰਦੇ ਦਬਣਾ ਤਾਂ ਹੈ ਹੀ ਨਹੀਂ, ਕਹਿੰਦਾ ਨਾ ਦਬਣਾ ਤਾਂ ਹੈ ਹੀ ਨਹੀਂ। ਉਹਨਾਂ ਨੇ ਕੀ ਕਰਿਆ, ਆ ਜਾਓ ਮੇਰੇ ਵੀਰ, ਇਹਨਾਂ ਨੇ ਕੀ ਕਰਿਆ, ਕਹਿੰਦੇ ਵੀ ਹੈਂਡਲ ਲੌਕ ਵੀਰੇ ਵੀ ਆਲ ਵਰਲਡ ਦਾ ਜਿਹੜਾ ਲੌਕ ਆ ਇਹਨੇ ਉੱਪਰੇ ਦੇਤਾ ਇੱਥੇ, ਇਹਨਾਂ ਨੇ ਕੀ ਕਰਿਆ, ਕਹਿੰਦੇ ਵੀ ਹੈਂਡਲ ਲੌਕ ਅਸੀਂ ਉੱਪਰੇ ਦੇਤਾ, ਆਹ
तो ये आप ऑफ करके हैंडल लॉक से जोड़ा इन्होंने उपरे देता। सो हैंडल लॉक उपरे लग गई, इन्होंने दिखाता कि बंदे की पता कद कोई बंद टेंशन दवा रहने को भुल के लंघ जाए, मोटरसाइकिल चोरी हो जाए। सो यीज़ा इन्होंने भी बहुत अपडेशन करते। सो थोनू एट द एंड मैं थोड़ा रेट भी दस दिना भी रेट मैनू कि पे है, तो मैं इन्हों का शोरूम प्राइस की है। सो कि आपने बाय कर ये होर चीज़ दस दें कि जिमें इन्होंने पार्किंग लाइटा दे दी। पार्किंग लाइटा थोड़ा दिखाना कि जिमें पहला की करते आप ठंड सर्दी के कि जिमें धुप्पा पै गई उन्हें सॉरी धुंद के होंगे सी कि अपने को पार्किंग लाइट अवेलेबल नहीं सी, असी बाहरों मोडिफिकेशन करवा के चार इंडीकेटर ओके करवा लेंगे जी। बट इन्होंने की देता इधरली साइड मेरे को एक बटन देता कि ये पार्किंग लाइट है, इन्होंने की कर देखो ये चार इंडीकेटर हैं जेडे एट ए टाइम एक टाइम से सारे इंडीकेटर बल रहे हैं ये। सो ये चीज़ का इन्होंने बहुत ज़्यादा मतलब कि फायदा करता उस चीज़ का। तो एक थोनू होर चीज़ आप दिखाने कि इन्होंने ये चीज़ तो देखी थी, बाकी जोड़े ट्रडिशनल टाइप के जो इन्हे बटन से जिमें पहला वाले टाइम के कि आ जनिया तुम देखा होना, जे मेरे वीर भरा कोई पता हो पहला कि दिमाग से या होन गल ये बटन है पहला चलते होंगे सी। सो ये बटन ने की है कि यह जिमें अपना यह कटद आ गया जी, इंजन कटद आ गया, ये हो गया इंजन ऑन हो गया, तो जो इनू आप इधर करेंगे ये स्टार्ट हो गया। सो ये चीज़ा का इन्होंने बहुत ज़्यादा अपडेट की है कि जोड़ा कि सानू मतलब कि मैं बार बार उही गल कह रहा कि जिन्ना क पैसा ये लगे जिन्ना क पैसा असी लाया वो थोड़ा कितना कितने कह लो कि मनी थोड़ी वर्थ है, थोड़ी मनी वर्थ है कि तुम बंदा टॉर नाल इनू जे मैं कहना कि मैं ये जिहड़ी मेरी बग्घी है मैं बहुत प्यार नाल रखी हुई है, प्यार नाल रखना बनता भी है यदा क्यों बनता क्योंकि ये चीज़ें इन अपडेट करती जी। थोनू दसा पिकअप पावर है वो थोनू मैं चला के दिखा दिना, पिकअप पावर है जी ये बहुत ज़्यादा है। नॉर्मल जोड़े मोटरसाइकिल से वह 80 से 90 से जाके थोड़ा जा वाइब्रेट करना शुरू कर देंगे जी, बट ये जीरो नहीं है, पर जे वह 70 सी 70 से जाके वाइब्रेट करना शुरू कर देंगे, ये मैं कहना महाराज ये 130 से जाके इदा करूँगा। 80 से तो जी ये नॉर्मल जाता है, नॉर्मल ये घट्टो घट भी इन्नी क पावर यदि अप है, पिकअप पावर बहुत ज़्यादा है यदि। सो एक बार तुम टेस्ट ड्राइव लो, ये मैंने एक हैलमेट मिले जो कि थोड़ा पता ही है कंपनी दिंदी हुआ, एक इन्हों का हैलमेट मिले, तो बाकी दीज़ा मैं हौली हौली बाय करता रहूँगा। तो हूँ अगली सर्विस दे देखते हैं कि मैं होर चेंजेस करने मिलती ने, ये अंदर मैं एक नैविगेशन थोनू जल्दी अपडेट करूँगा कि मैं नैविगेशन लवा लिया, तो लंबे लंबे फिर टूर कढ़ांगे जी। तो बाकी इन्होंने जोड़े शीशे ने ये शीशे प्लास्टिक के ने, एक क्रोम नहीं है, बाकी जिन्ना थोनू ये मटीरियल दिख रहा लग्या हुआ ए टू जेड सारा ये लोहे का स्टील का है, मगराड़ है जोड़ा ये जोड़ा ये प्योर ये स्टील है, ये प्योर स्टील है जी। ये कंपनी थोनू सिंपल चीज़ दूगी, कंपनी ने थोनू लैग गार्ड नहीं देने, ये मैं लैग गार्ड आप तो लवाए ने, ये लैग गार्ड मैंने उन्हें 3950 रुपए के लगाए ने, क्रोम के अवेलेबिलिटी है नहीं सी। सो इन्होंने अरेंज कराया। नंबर दो तो एक मैं मड गार्ड लवाया, मड गार्ड है जोड़ा ये अपने इंजन के लिए वधिया रहिंदा। सो ये मैं दो चीज़ा ने जिहड़ियां ये एक्सट्रा लवाइया ने, बाकी एज इट इज जिवें शोरूम के खड़ा सी तो एज इट इज आप शोरूम के पिक कर। सो बाकी बहुत कुछ है जिमें जिमें आप जाई जावे आई जावे तो हौली हौली थोनू ये बारे दसी जाऊँगे कि किमें का की है। बाकी एक होर गल कि लंबे रूट पर जाके तो यह चीज़ बोर करने वाली तो बिल्कुल ही नहीं हैगी, बड़ी शानदार चीज़ है। तो बाकी तुम एक बार जरूर जे थोड़े नेड़े तेड़े कोई रॉयल इनफील्ड दी एजेंसियां हैगियां ने, जे तुसी चाहुंदे हो कि तुसी कुछ बाय करना वधिया चीज़ ते पैसा लाउणा तां एक बार इहदे ते जरूर टेस्ट ड्राइव लिओ। सो बाकी दी अपडेशन तुहानूं फिर आपां अगले ब्लॉग दे विच चलदे बढ़दे लंघदे दे दांगे। ते कहिंदे कि वीरे दबणा नहीं हैगा बिल्कुल भी, टैंकी दा मैं तेल लैणा, उहनूं ऐ वी कहिंदे सी पंप वाले, कहिंदे वीरे मोटरसाइकल बहुत सोहणा लिआंदा, कहिंदे तैनूं साडा जी करदा पर तैनूं असीं 50 रुपए लीटर ला दे करिए, कहिंदे बहुत घैंट चीज़ लई फिरदा। सो इहदा सो जोक्स पार्ट बाकी की गल आप फिर करेंगे। सो ये तुम चाहते हो भी तुम बाय करना चाहते हो सो अपने नेड़े दिया जिहड़ियां रॉयल एनफील्ड दिया एजेंसीज ने एक बार उत्थे विजिट करो, टेस्ट ड्राइव तो बिना चीज़ ना लियो, तुम टेस्ट ड्राइव लाओगे तुम इन्हें मना नहीं कर सकते। सो अगले ब्लॉग च मिलते हैं जी, थैंक यू सो मच। एक्शन।
ਸ਼੍ਰੀਕਾਲ ਨਮਸਤੇ ਆਦਾਬ ਵੈਲਕਮ ਟੂ ਦਾ ਚੈਨਲ ਤੇ ਅੱਜ ਆਪਾਂ ਪਹੁੰਚੇ ਹਾਂ ਜੀ ਆਪਣੇ ਇਹ ਆਪਣਾ ਜਿਹੜਾ ਹਾਂ ਕਰਦੇ ਇੱਕ ਮਿੰਟ